ਕੋਕਈ ਤੈਨੂੰ ਨੱਕਦਾ ਆਉਣ ਦੇ ਭਾਈ ਫੇਰ ਹੀ ਸੁਣਾਉ ਅੱਲਾ ਅੱਲਾ ਸਰਮਾਨ ਭਾਈ ਕਾਲਾ ਜੀ ਕੁੱਕੀ ਭਾਜੀ ਸਾਰੀ ਐਂਡ ਪਾੜੀ ਬਹੁਤ ਸਰਮਾਨ ਪੇਸ਼ਕਾਰ ਲਗਾ ਹੀਰ ਪੁੱਛ ਵੀ ਰਾਜ ਦੇ ਤੀਜਾ ਹਲੋ ਹੁਣ ਹੀਰ ਖੜੀ ਕਰਦੇ ਆ ਜਿਹੜੀ ਹੀਰ ਦੀ ਗੱਲ ਕਰ ਲੱਗੇ ਅਸੀਂ ਉਹ ਰਾਂਝਾ ਹੀ ਸਾਰਾ ਪਾਗਲ ਜੀ ਸੀ 12 ਸਾਲ ਮੱਝੇ ਹੀ ਚੱਲਦੇ ਰਹੇ ਮੱਝਾਂ ਵਿਚਾਰੇ ਅੱਜ ਤਾਂ ਵੀ ਧੁੱਪ ਖਾ ਗਿਆ ਅੱਜ ਦੇ ਰਾਂਝੇ ਤਾਂ ਕਪੂਰਥਲਾ ਲੰਘ ਜਾਂਦੇ ਆ ਅੱਜ ਦੇ ਰਾਂਝੇ ਤਾਂ ਕਪੂਰਥਲਾ ਚਲੋ ਪਰ ਉਹ ਰਾਂਝਾ ਸੀ ਤੇਰਾ ਜਿਹੜੇ ਮੱਝਾਂ ਚਾਰੀਆਂ ਪਰ ਇਹ ਗੱਲ ਕਹੂੰਗਾ ਇਹ ਗੀਤ ਸਮਝਿਓ ਕੁਛ ਖਿੱਚ ਕੇ ਆ ਥੋੜਾ ਜਿਹਾ ਪੁੱਤ ਹਲੋ ਨਿਓ ਬਾਜ ਤਾਂ ਬਹੁਤ ਅਨੋਦ ਨਾਲ ਹੀਰ ਪੁੱਛਦੀ ਰਾਂਝੀ ਆਵੇ ਧੋਖਾ ਕੀ ਤੇ ਡਰ ਗਿਆ ਹੀਰ ਪੁੱਛਦੀ
ਪਿੰਡਿਆਂ ਨੇ ਬਹੁਤ ਸਾਰਾ ਮਾਣ ਬਹੁਤ ਸਾਰਾ ਪਿਆਰ ਥੈਂਕ ਯੂ ਮਿਹਰਬਾਨੀ ਬੜਾ ਭਾਈ ਸਾਰਿਆਂ ਨੂੰ ਇੱਥੋਂ ਵੀ ਆਦਤਾਂ ਪਈਆਂ ਨੇ ਮਾਂ ਬਹੁਤ ਸਾਰਾ ਮਾਣ ਹੁੰਦੀ ਕਾਮ ਦੀ ਭੁੱਖੀ ਦਾ ਸਾਰੇ ਸੁਣਦੇ ਆ मुंडिया की गल है मैं तो यह कहना जो है पंगा तो भाजो भाई बाद च फसता है सुन लो बड़िया तू चक फिर लाकड़ा भाई इंग्लैंड चलाया थोड़े भीर ने गोरिया में चंगे उसे लिखते कटे बड़े अच्छे तो थोड़ा घट ही रही है गल कह लगा पर नहीं कंजे का कमला इस जगह से मैं भी हूं मैं भी हो सकता इंग्लैंड का बद टपया होगा ध्यान देना भंगड़ा तो मरो ही होता कह देना ਚੱਕ ਜੀ ਨਾ ਕਰੇ ਕੋਈ ਉਹ ਜਿਹਾ ਪੰਗਾ ਹੁੰਦਾ ਜੋ ਤੁਹਾਡੇ ਮਗਰ ਨਾ ਆਉਂਦੀ ਉਹ ਅੱਜ ਕੱਲ੍ਹ ਚੂਰੀ ਚੂਰੀਆਂ ਘੱਟ ਹੀ ਲਿਆਉਂਦੀਆਂ ਜਾਂ ਪੀਲੇ ਹੱਥ ਤੇ ਚੱਲ ਜਿਵੇਂ ਕੁਲਫੀ ਖੋਲਦੀਆਂ ਜਾਂ ਆਈਸਕ੍ਰੀਮ ਖੋਲਦੀਆਂ ਖਾ ਲੈਣਾ